ओंकार सतगुर प्रसाद श्री राग महला पंजवा सुखदाता पै पंजनो तिस आगे कर अरदास मेहर करे जिस मेहरवान ता कारज आवे रास। जस पंजाबी देख रहे सारे दर्शकों का जी आया नू, मैं हाँ तुहाडे नाल हरकीरत सिंह आलूवालिया। नॉर्थ अमेरिका दे विच वसदे सारे व्यूअर्स नू मेरी तरफों प्यार भरी सत श्री अकाल। सिफत सलाह दे इस प्रोग्राम दे विच तुहाडा सारयां दा स्वागत है। रूहानी गल्लां ओ शो जिस विच असी सिख पंथ दे महान कीर्तनीए जत्थे, उस तो बाद साडे सिख फिलोसफर, सिख बुद्धिजीवी, सिख हिस्टोरियन जिन्हां नूं असी लगातार इस शो दे विच लैंदे हुए आए हैं, और उन्हां दी विचार, उन्हां दे थॉट्स, और उन्हां ने हिस्टरी दे विच की कुछ नवां कढ़िया और तुहाडे उस सामने लैके आउंदे ने। अज वी मैं जानू जिस शख्सियत दे नाल मुखातिब करान जा रहा, वैसा इंट्रोडक्शन की तो लोड़ है नहीं उन्होंने, लेकिन फिर भी मैं तुहानू दस देवां सिख पंथ के महान फिलोसफर अज मेरे नाल मौजूद ने प्रोफेसर सरबजीत सिंह गोबिंदपुरी USA। मैं इन्हां दे बारे तुहानू दस देवां एक्स ऑनरी प्रोफेसर रह चुके ने GGMC लुधियाना, एंड ही इज़ स्पैशलाइज इन एक्सप्लेनिंग गुरबाणी इन इंग्लिश, पंजाबी एंड हिंदी ऑन TV चैनल्स ऑफ USA एंड कैनेडा। असी कई बार इन्हों वेख्या, एंड ही इज़ द वन जिन्होंने रेवोल्यूशन भी शुरू किया गुरबाणी नू पंजाबी तो इंग्लिश दे विच ट्रांसलेट करन दे लई। इन्हां ने अपनी योगदान भी पाया ते नाल ही इन्होंने रेवोल्यूशन भी लियाउंदा। अज मेरे नाल रूहानी गल्लां दे विच मुखातिब ने खुद आप प्रोफेसर सरबजीत सिंह जी। सरबजीत सिंह जी, सब तो पहला तो फतेह प्रवान करो। वाहेगुरू जी का खालसा, वाहेगुरू जी की फतेह। ते मैं अज इस शो दे माध्यम राही तुहानू जरूर दसना चाहना लावां बारे, आनंद कारज। आनंद ऐ साडी कल्चर दे विच, साडी कम्यूनिटी दे विच किन्ना कु जरूरी है। लावां बारे अज असी तुहानू जाणू करवाना चाहुंदे आ, और मैनू लगदा इफ वैन वी टॉक अबाउट लावां ते अज खुद आप प्रोफेसर सरबजीत सिंह जी सानू दसणगे लावां बारे। आई वुड लाइक टू स्टार्ट हिज पॉइंट ऑफ व्यू ऑन लावां। भाई साहब, सब तो पहला तो मैं जरूर जानना चाहवागा, साडे दर्शकों नू मैं जरूर दसना चाहवागा, आनंद कारज असी हमेशा सुनते हुए आए हैं, लावां फेरे लावां जी, कितों बर्थ होया, कितों ओरिजिनेट हुई जी। समूह दर्शकों नू मेरे वालों भी प्यार सहित वाहेगुरू जी का खालसा, वाहेगुरू जी की फतेह। आदरयोग वीर जी होर ने जो विचार तुहाडे नाल सांझे कीते ने, मैं इस संबंध में बेनती करन तो पहला एक घटना तुहाडे नाल सांझी करनी चाहवांगा जी। ये सन 1996 की गल है, बैक इन 1996। बाई चांस आई वॉज विजिटिंग USA एंड आई वॉज राइट हीयर इन रिचमंड हिल न्यूयॉर्क। ऑल ऑफ ए सडन आई रिसीव्ड ए कॉल, मैंने एक फोन किया एक सिंह ने, तो मैं बड़े प्यार आखन लगे श्री अकाल तख्त साहब के कार्यकारी जथेदार प्रोफेसर मनजीत सिंह जी आए हुए हैं, तो वह तुम्हें याद कर रहे हैं। उन्होंने सुनेहा लैके जिस वेले मैं प्रोफेसर साहब न मिलने लिए पहुँचया, मैं बड़े प्यार गलवकड़ी लैके कह लगे मैं इतने इंटरफेथ के प्रोग्राम हाजिर हो, पर कुछ होर प्रोग्राम्स ने, कुछ होर रुझेवे ने, जोड़ा कल का सैगमेंट है इस प्रोग्राम का मैं उनके हाजिर नहीं हो सकना, पर है वो बड़ा जरूरी। इसलिए मैं अपने वालों तुहानू गल आखदा भाई तुसी कल मेरी थान पर उस प्रोग्राम हाजिर होना है जोड़ा इंटरफेथ का प्रोग्राम है, एंड इट इज़ बीइंग टैलीकास्टड ऑन ए वेरी बिग लैवल। 1996 असी गल समझ सकते भी उस वेले हाल इन्ना ज़्यादा टेलीविजन की इन्नी ज़्यादा इस सारे मीडिया की नहीं होंगी सी, मीडिया की इन्ना जोर शोर नहीं सी जी, जी। जिस वेले खैर मैं उन्होंने पूछा भी यह सारा प्रोग्राम किस संबंध में हो रहा है, तो मैंने उन्होंने इंटरफेथ के उस वेले के मुखी मिस्टर काफमैन नाल मिलाया। मिस्टर काफमैन और मैं सारा सवाल पूछा भी कल का प्रोग्राम किस संबंध में है, उन्दे विच मैं किस संबंध में बोलना है व्यूअर्स नाल गलबात साझी करनी जी।
ਮੈਨੂੰ ਕਹਿਣ ਲੱਗੇ ਅਸੀਂ ਨਾ ਇੱਕ ਬਹੁਤ ਵੱਡਾ ਪ੍ਰੋਗਰਾਮ ਲੈ ਕੇ ਚੱਲ ਰਹੇ ਹਾਂ, ਕਿਉਂਕਿ ਇੰਟਰਫੇਥ ਵਿੱਚ ਅਸੀਂ ਅੱਜ ਇਹ ਮਹਿਸੂਸ ਕਰਦੇ ਹਾਂ ਕਿ ਸਾਡੀ ਕਮਿਊਨਿਟੀ ਜਿਹੜੀ ਹੈ ਇਨ ਏ ਵੇ ਦੈਟ ਇਜ਼ ਬੀਂਗ ਪਲਿਊਟਡ ਜੀ। ਮੈਂ ਕਿਹਾ ਓਕੇ। ਮੈਂ ਕਹਿਣ ਲੱਗੇ ਅਸਲ ਵਿੱਚ ਨਾ ਅਸੀਂ ਦ ਇੰਸਟੀਟਿਊਸ਼ਨ ਆਫ ਮੈਰਿਜ ਦਾ ਸਤਿਕਾਰ ਨਹੀਂ ਕੀਤਾ ਜੀ, ਜਿਹਨੂੰ ਅਸੀਂ ਗ੍ਰਿਸਤ ਧਰਮ ਆਖਦੇ ਹਾਂ ਜੀ ਗੁਰਬਾਣੀ ਦੀ ਭਾਸ਼ਾ ਵਿੱਚ ਜੀ। ਕਹਿਣ ਲੱਗੇ ਅਸੀਂ ਉਸ ਦਾ ਸਤਿਕਾਰ ਨਹੀਂ ਕੀਤਾ, ਅਤੇ ਅੱਜ ਨਤੀਜਾ ਇਹ ਹੋ ਰਿਹਾ ਹੈ ਕਿ ਸਾਡੀ ਜਿਹੜੀ ਜਨਰੇਸ਼ਨ ਹੈ ਉਹ ਅਨੇਕ ਤਰ੍ਹਾਂ ਦੀਆਂ ਮੁਸੀਬਤਾਂ ਵਿੱਚ ਫਸੀ ਹੋਈ ਹੈ, ਸੌ ਤਰ੍ਹਾਂ ਦੇ ਮਾਨਸਿਕ ਵਿਕਾਰ ਪੈਦਾ ਹੋ ਰਹੇ ਨੇ। ਉਸਦਾ ਇੱਕ ਮੁੱਖ ਕਾਰਨ ਇਹ ਹੈ ਕਿ ਅਸੀਂ ਇਸ ਮੈਰਿਜ ਇੰਸਟੀਟਿਊਸ਼ਨ ਦੀ ਪਵਿੱਤਰਤਾ ਦਾ ਧਿਆਨ ਨਹੀਂ ਕੀਤਾ ਜੀ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੂਰੇ ਵਰਲਡ ਨੂੰ ਇਹ ਗੱਲ ਦੱਸੀਏ ਬਈ ਭਾਈ ਮੈਰਿਜ ਦ ਇੰਸਟੀਟਿਊਸ਼ਨ ਆਫ ਮੈਰਿਜ ਇਟ ਸ਼ੁੱਡ ਬੀ ਲਾਈਕ ਦੈਟ ਜੀ। ਮੈਂ ਕਿਹਾ ਕਿਵੇਂ? ਕਹਿਣ ਲੱਗੇ ਦਰਅਸਲ ਗੱਲ ਇਹ ਆ ਵੀ ਅੱਜ ਇਸ ਵੇਲੇ ਤੁਸੀਂ ਐਡਰੈਸ ਕਰ ਰਹੇ ਹੋਗੇ, ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਹਾਲ ਵਿੱਚ 18,000 ਨਵੇਂ ਵਿਆਹੇ ਜੋੜੇ ਉਸੇ ਵੇਲੇ ਤੁਹਾਡੇ ਨਾਲ ਜੀ ਉਹ ਓਥ ਲੈ ਰਹੇ ਹੋਣਗੇ। ਓਕੇ, ਜਿੱਥੇ 18,000 ਨਵੇਂ ਵਿਆਹੇ ਜੋੜੇ ਨੇ ਉੱਥੇ ਤਕਰੀਬਨ 30,000 ਪਬਲਿਕ ਵੀ ਨਾਲ ਸ਼ਾਮਿਲ ਹੋਵੇਗੀ ਜੀ। ਇਹ ਪ੍ਰੋਗਰਾਮ ਨਾਲੋਂ ਨਾਲ ਟੈਲੀਕਾਸਟ ਕੀਤਾ ਜਾ ਰਿਹਾ ਜੀ, 120 ਦੇਸ਼ਾਂ ਵਿੱਚ ਇਸ ਨੇ ਜਾਣਾ ਜੀ, ਅਤੇ ਸਾਡਾ ਅੰਦਾਜ਼ ਹੈ ਕਿ ਮੋਰ ਦੈਨ 120 million ਪੀਪਲ ਇਸ ਪ੍ਰੋਗਰਾਮ ਨੂੰ ਰਾਈਟ ਅਵੇ ਨਾਲੋਂ ਨਾਲ ਵਾਚ ਕਰ ਰਹੇ ਹੋਣ ਜੀ। ਅਤੇ ਅਸੀਂ ਇਹੋ ਜਿਹਾ ਪ੍ਰੋਗਰਾਮ ਬਣਾ ਲਿਆ ਬਈ ਸਾਡੇ ਸੰਬੰਧ ਵਿੱਚ ਜਿੰਨੇ ਵੀ ਹੋਰ ਇਸ ਤਰ੍ਹਾਂ ਦੇ ਵਿਆਹ ਨਵੇਂ ਵਿਆਹ ਜੋੜੇ ਨੇ ਉਹ ਵੀ ਟੈਲੀਵਿਜ਼ਨ ਦੇ ਰਾਹੀਂ ਉਸ ਵੇਲੇ ਨਾਲੋਂ ਨਾਲ ਇਹ ਓਥ ਲੈ ਰਹੇ ਹੋਣਗੇ। ਮੈਂ ਕਿਹਾ ਕੀ ਓਥ ਲੈ ਰਹੇ ਹੋਣਗੇ? ਮੈਨੂੰ ਕਹਿਣ ਲੱਗੇ ਪਹਿਲੀ ਗੱਲ ਓਥ ਦਾ ਪਹਿਲਾ ਹਿੱਸਾ ਹੈ ਦੈਟ ਦਿਸ ਲਾਈਫ ਆਫ ਅਵਰਸ ਇਜ਼ ਨਾਟ ਜਸਟ ਟੂ ਬੀ ਇਨ ਈਟ ਡਰਿੰਕ ਐਂਡ ਬੀ ਮੈਰੀ, ਇਹ ਸਿਰਫ ਤੇ ਸਿਰਫ ਖਾਣ ਪੀਣ ਤੇ ਮੌਜ ਉਡਾਉਣ ਲਈ ਨਹੀਂ ਹੈ। ਕਰੈਕਟ, ਐਂਡ ਈਵਨ ਇਟਸ ਨਾਟ ਫਾਰ ਦ ਪਾਰਟੀ। ਯੈਸ, ਇਟ ਇਜ਼ ਨਾਟ ਫਾਰ ਦੀ ਪਾਰਟੀ, ਰਾਦਰ ਦੀ ਫਾਈਨਲ ਡੈਸਟੀਨੇਸ਼ਨ ਔਰ ਦੀ ਗੋਲ ਆਫ ਅਵਰ ਲਾਈਫ ਇਜ਼ ਟੂ ਬੀ ਵਨ ਵਿਦ ਆਲ ਮਾਈਟੀ ਗਾਡ। ਕਰੈਕਟ, ਜਿਸ ਵੇਲੇ ਗੱਲ ਸੁਣਾ ਰਿਹਾ ਸਾਨੂੰ ਉਸ ਵੇਲੇ ਮੇਰੇ ਮਨ ਵਿੱਚ ਇੱਕ ਗੁਰਬਾਣੀ ਦੀ ਇੱਕ ਪੰਕਤੀ ਗੂੰਜੀ, ਬਈ ਅਸੀਂ ਤਾਂ ਰੋਜ਼ ਦ੍ਰਿੜ ਕਰਦੇ ਹਾਂ। ਗੁਰੂ ਜੀ ਨੇ ਆਖਿਆ ਸੀ ਭਈ ਪ੍ਰਾਪਤ ਮਾਨੁੱਖ ਦੇਹਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਭਾਵ ਵਾਹਿਗੁਰੂ ਨੂੰ ਮਿਲਣ ਦੀ ਵਾਰੀ ਹੈ ਮਨੁੱਖਾ ਜੀਵਨ, ਇਟ ਇਜ਼ ਲਾਈਕ ਅ ਚਾਂਸ ਟੂ ਬੀ ਵਨ ਵਿਦ ਆਲ ਮਾਈਟੀ ਗਾਡ। ਮੈਂ ਕਿਹਾ ਦੂਸਰਾ? ਕਹਿਣ ਲੱਗੇ ਇਹ ਉਸ ਵੇਲੇ ਬਾਕਾਇਦਾ ਓਥ ਲੈ ਰਹੇ ਹੋਣਗੇ ਦੈਟ we will take care that our children at least until the age of their marriages ji they would stay away from adultery ji haan ji ji oh vadu sambandhan ton vadu manukhi sex sambandhan ton dur rehn ge assi apne bachiyan di is tarah di dekhbhal karange ji। main keh tisra ਕਹਿਣ ਲੱਗੇ ਤੀਸਰੀ ਗੱਲ ਇਹ ਵੀ ਵਿਲ ਨੈਵਰ ਐਵਰ ਥਿੰਕ ਆਫ ਡਾਈਵੋਰਸ। ਸੱਜਣਿਓ, ਬਟ ਵਟ ਯੂ ਥਿੰਕ, ਆਈ ਐਮ ਰੀਲੀ ਸੋਰੀ ਆਈ ਐਮ ਇੰਟਰਪਟਿੰਗ ਯੂ ਬਿਟਵੀਨ 1998 ਐਂਡ 2018 ਆਫਟਰ 20 ਈਅਰਸ ਹਾਊ ਯੂ ਕੈਨ ਸੀ ਦੀ ਸਿਨੈਰੀਓ ਨਾਓ? ਆਫ ਕੋਰਸ ਆਈ ਵਿਲ ਐਕਸਪਲੇਨ, ਬਟ ਲੈਟ ਮੀ ਫਿਨਿਸ਼। ਜਿਵੇਂ ਹੀ ਉਹਨਾਂ ਨੇ ਇਹ ਗੱਲ ਆਖੀ ਨਾ ਬਈ ਆ ਕਿ ਅਸੀਂ ਸਾਰੀ ਜ਼ਿੰਦਗੀ ਅਸੀਂ ਡਾਈਵੋਰਸ ਦੇ ਬਾਰੇ ਵਿੱਚ ਸੋਚਾਂਗੇ ਵੀ ਨਹੀਂ, ਮੈਨੂੰ ਮਾਣ ਹੋਇਆ ਇਸ ਗੱਲ 'ਤੇ ਕਿ ਇਹ ਗੱਲ ਤਾਂ ਸਿੱਖ ਜੀਵਨ ਜਾਚ ਵਿੱਚ ਸਿੱਖ ਵੇ ਆਫ ਲਿਵਿੰਗ ਵਿੱਚ ਹੈ। ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹ ਕੇ ਦੇਖੋ, ਉੱਥੇ ਤਲਾਕ ਦਾ ਕੋਈ ਜ਼ਿਕਰ ਨਹੀਂ ਹੈਗਾ, ਆਨੰਦ ਕਾਰਜ ਦਾ ਜ਼ਿਕਰ ਤਾਂ ਹੈ। ਇਸ ਲਈ ਮੈਂ ਸਮਝਦਾ ਕਿ ਇਸ ਮਾਮਲੇ ਵਿੱਚ ਘੱਟੋ ਘੱਟ ਸਿੱਖ ਪੰਥ ਜਿਹੜਾ ਜੀ ਉਹ ਪੂਰੀ ਦੁਨੀਆ ਦੀ ਰਹਿਨੁਮਾਈ ਕਰ ਸਕਦਾ ਜੀ, ਲੀਡ ਕਰ ਸਕਦਾ ਜਦੋਂ ਮਨੁੱਖੀ ਸੰਬੰਧਾਂ ਨੂੰ ਇਸ ਤਰ੍ਹਾਂ ਇੰਸਟੀਟਿਊਸ਼ਨ ਆਫ ਮੈਰਿਜ ਦੇ ਰਾਹੀਂ ਨਿਭਾਉਣ ਦੀ ਗੱਲ ਆਉਂਦੀ ਹੈ। ਇੱਕ ਗੱਲ ਹੋਰ ਕਹਿ ਕੇ ਫਿਰ ਮੈਂ ਤੁਹਾਡੇ ਪੁੱਛੇ ਸਵਾਲ ਵੱਲ ਆਉਣਾ ਜੀ। ਤੁਸੀਂ ਸ਼ਾਇਦ ਇਹ ਪੜ੍ਹਿਆ ਹੋਵੇ ਜੀ, ਇਸ ਵੇਲੇ ਇੰਗਲੈਂਡ ਦੀ ਪ੍ਰਾਈਮ ਮਿਨਿਸਟਰ ਹੈ ਜੀ ਟੈਰੀਜ਼ਾ ਮੇ ਜੀ। ਥੋੜ੍ਹੇ ਦਿਨ ਪਹਿਲਾਂ ਉਸਨੇ ਅਖਬਾਰ ਵਿੱਚ ਇੱਕ ਬਿਆਨ ਦਿੱਤਾ ਜੀ, ਦੈਰ ਵਾਜ਼ ਅਬਾਊਟ ਓਨਲੀ ਦੀ ਬ੍ਰੈਕਸਿਟ ਜੀ, ਕਿ ਬ੍ਰਿਟੇਨ ਜਿਹੜਾ ਹੈ ਉਹ ਐਕਸਿਟ ਕਰ ਰਿਹਾ ਹੈ ਯੂਰਪੀਅਨ ਯੂਨੀਅਨ ਤੋਂ ਜੀ। ਇਸ ਸੰਬੰਧ ਵਿੱਚ ਸੀ ਉਸਦਾ ਇਹ ਬਿਆਨ ਸੀ ਕਿ ਬ੍ਰੈਕਸਿਟ ਤੋਂ ਬਾਅਦ ਬ੍ਰਿਟੇਨ ਦੀ ਤਰੱਕੀ ਵਿੱਚ ਸਭ ਤੋਂ ਵੱਧ ਸੋਹਣਾ ਜਿਹੜਾ ਪ੍ਰੋਗਰੈਸ ਕਰਨ ਦੇ ਲਈ ਜਿਹੜਾ ਯੋਗਦਾਨ ਹੈ
ਉਹ ਸਿੱਖ ਪਾਉਣਗੇ, ਕਿਉਂਕਿ ਇਹਨਾਂ ਦੀ ਜਿਹੜੀ ਮੈਰਿਡ ਲਾਈਫ ਹੈ ਦੈਟ ਇਜ਼ ਮੱਚ ਮੋਰ ਬੈਲੈਂਸ ਦੈਨ ਦੀ ਅਦਰਸ, ਕਰੈਕਟ, ਐਂਡ ਬੈਟਰ, ਐਂਡ ਬੈਟਰ ਜੀ। ਹੁਣ ਆਪਾਂ ਵਾਪਸ ਆਈਏ ਜੀ, ਜਿਹੜੀ ਗੱਲ ਤੁਸੀਂ ਪੁੱਛ ਰਹੇ ਸੀ ਕਿ ਸਿੱਖੀ ਵਿੱਚ ਦੇਖੋ ਪ੍ਰਧਾਨ ਮੰਤਰੀ ਨੇ ਸਾਡੇ ਕਲਚਰ ਨੂੰ ਸਮਝਿਆ ਔਰ ਉਹਨਾਂ ਨੇ ਸ਼ਲਾਘਾ ਵੀ ਕੀਤੀ, ਸ਼ਲਾਘਾ ਕੀਤੀ, ਲੇਕਿਨ ਹੁਣ 2018 ਦੇ ਵਿੱਚ ਤੁਹਾਨੂੰ ਲੱਗਦਾ ਕਿ ਜਿਹੜੀ ਜਨਰੇਸ਼ਨ ਹੈ ਸਾਡੀ ਕਮਿਊਨਿਟੀ ਦੀ ਉਹ ਉਸੇ ਪਾਸੇ ਤੁਰ ਰਹੀ ਹੈ ਜਿਸ ਪਾਸੇ ਤੁਸੀਂ 1998 ਦੀ ਗੱਲ ਕਰ ਰਹੇ ਹੋ? ਬਿਨਾਂ ਸ਼ੱਕ ਮੈਂ ਸਮਝਦਾ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੈ ਜੀ। ਜੇ ਮੈਂ ਇਹ ਗੱਲ ਆਖਾਂ ਤਾਂ ਅੱਜ ਵੀ ਇਹ ਗੱਲ ਸੱਚ ਹੈ ਕਿ ਕੰਪੈਰੇਟਿਵਲੀ ਜਦੋਂ ਤੁਸੀਂ ਪੂਰੇ ਵਰਲਡ ਦੇ ਸਿਨੈਰੀਓ 'ਤੇ ਝਾਤੀ ਮਾਰਦੇ ਹੋ ਜੀ, ਤੁਹਾਨੂੰ ਸਿੱਖ ਕਮਿਊਨਿਟੀ ਵਿੱਚ ਡਾਈਵੋਰਸ ਮਿਨੀਮਮ ਮਿਲਣਗੇ ਜੀ, ਸਭ ਤੋਂ ਘੱਟ ਜੀ, ਕਿਉਂਕਿ ਸਾਡਾ ਕਲਚਰ ਜੀ ਅਤੇ ਸਾਡਾ ਇਹ ਧਾਰਮਿਕ ਪ੍ਰਭਾਵ ਜੀ ਇਹ ਦੋਵੇਂ ਰਲ ਕੇ ਜੀ ਉਸ ਸੁਭਾਗ ਜੋੜੀ ਨੂੰ ਉਸ ਕਪਲ ਨੂੰ ਜੁੜੇ ਰਹਿਣ ਦੇ ਲਈ ਸਦਾ ਇਹ ਪ੍ਰੇਰਣਾ ਕਰਦੇ ਰਹਿੰਦੇ ਨੇ ਜੀ। ਬਲਕਿ ਗੁਰੂ ਸਾਹਿਬ ਨੇ ਤਾਂ ਇੱਥੋਂ ਤੱਕ ਆਖਿਆ ਧੰਨ ਫਿਰ ਇਹ ਨਾ ਆਖੀਆਂ ਬਹਿਣ ਇਕੱਠੇ ਹੋਏ ਜੀ, ਏਕ ਜੋਤ ਦੋਏ ਮੂਰਤੀ ਧੰਨ ਫਿਰ ਕਈ ਐਸ ਹੋਏ ਜੀ। ਮੈਨੂੰ ਯਾਦ ਹੈ ਚੰਗੀ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਵੀ ਜਿਸ ਵੇਲੇ ਇੱਕ ਆਨੰਦ ਕਾਰਜ ਵਿੱਚ ਮੈਨੂੰ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਜੀ, ਮੈਂ ਉੱਥੇ ਵੀ ਜੋੜੀ ਨੂੰ ਇੱਕ ਗੱਲ ਪੁੱਛ ਰਿਹਾ ਸਾਂ ਵੀ ਸਿੰਪਲ ਜਿਹੀ ਗੱਲ ਹੈ, ਸਿੰਪਲ ਜਿਹਾ ਮੈਥਮੈਟਿਕਸ ਦਾ ਸਵਾਲ ਹੈ, ਹਾਊ ਮੱਚ ਇਜ਼ 1 and 1 ਜੀ। ਜ਼ਰੂਰ ਸਾਰੇ ਜਣੇ ਹੈਰਾਨ ਹੋ ਰਹੇ ਹੋਣਗੇ ਕਿਉਂਕਿ ਅੰਡਰਸਟੂਡ ਹੈ ਬਈ 1 + 1 = 2, ਇੱਕ ਸਿਆਣਾ ਆਖਣ ਲੱਗਾ ਨਹੀਂ 1 and 1 = 11, ਪੰਜਾਬੀ ਵਿੱਚ ਅਸੀਂ ਆਖਦੇ ਹਾਂ ਵੀ 1 ਤੇ 1 11 ਹੁੰਦਾ, ਮੈਂ ਕਿਹਾ ਭਾਈ ਤੁਸੀਂ ਸਾਰੇ ਠੀਕ ਹੋ ਪਰ ਗੁਰੂ ਦੀ ਮਤ ਮੁਤਾਬਕ ਸੋਚ ਕੇ ਵੇਖੋ, ਗੁਰੂ ਨੇ ਕਿਹਾ ਸੀ ਭਾਵੇਂ 1 ਤੇ 1 ਦੁਨੀਆ 2 ਸਮਝਦੀ ਹੈ ਪਰ ਤੁਸੀਂ ਜਦੋਂ ਤੱਕ 1 ਤੇ 1 1 ਹੀ ਨਹੀਂ ਨਾ ਹੋ ਕੇ ਵਿਖਾਉਂਦੇ ਉਦੋਂ ਤੱਕ ਤੁਹਾਡਾ ਜੀਵਨ ਸਫਲ ਨਹੀਂ ਹੋਣਾ। ਇੱਕ ਜੋਤ ਦੋਏ ਮੂਰਤੀ, ਤੁਹਾਡੀਆਂ ਸ਼ਕਲਾਂ ਭਾਵੇਂ 2 ਹੋਣ, ਤੁਸੀਂ ਭਾਵੇਂ 2 ਵਿਅਕਤੀ ਦਿਸਦੇ ਹੋ ਪਰ ਤੁਸੀਂ ਜਦੋਂ ਤੱਕ 1 ਐਂਟੀਟੀ ਨਹੀਂ ਬਣਦੇ, ਯੂ ਹੈਵ ਟੂ ਬੀ ਵਨ। ਸੋ ਅੱਜ ਭਾਵੇਂ ਸਾਡੇ ਸਾਹਮਣੇ ਇੱਕ ਵੱਡਾ ਚੈਲੰਜ ਹੈ ਕਿ ਖਾਸ ਕਰਕੇ ਸਾਡੇ ਕਮਿਊਨਿਟੀ ਦੇ ਉਹ ਲੋਕ ਜਿਨ੍ਹਾਂ ਨੂੰ ਦੂਸਰੀ ਕਮਿਊਨਿਟੀ ਦੇ ਲੋਕਾਂ ਨਾਲ ਵਾਹ ਪੈਂਦਾ, ਉਹਨਾਂ ਦਾ ਰੁਝਾਨ ਜਿਹੜਾ ਨਾ ਉਹ ਕੁਝ ਬਦਲ ਰਿਹਾ, ਕਰੈਕਟ, ਪਰ ਇਸ ਦੇ ਬਾਵਜੂਦ ਸਿੱਖੀ ਵਿੱਚ ਵਿਸ਼ਵਾਸ ਕਰਨ ਵਾਲੇ, ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ ਲੋਕ ਸਦਾ ਡਾਈਵੋਰਸ ਤੋਂ, ਤਲਾਕ ਤੋਂ ਦੂਰ ਰਹਿਣ ਦਾ ਯਤਨ ਕਰਦੇ। ਬਿਲਕੁਲ, ਇਸੇ ਕਰਕੇ ਹੀ ਭਾਈ ਸਾਹਿਬ ਨੂੰ ਆਲ ਓਵਰ ਵਰਲਡ ਦੇ ਵਿੱਚ ਜਿੱਥੇ ਕਿੱਥੇ ਵੀ ਲਾਵਾਂ ਹੁੰਦੀਆਂ ਹਨ ਇਹਨਾਂ ਨੂੰ ਸੱਦਾ ਦਿੱਤਾ ਜਾਂਦਾ ਤਾਂ ਕਿ ਆ ਕੇ ਉੱਥੇ ਉਹ ਲਾੜਾ ਅਤੇ ਲਾੜੀ ਨੂੰ ਸਮਝਾ ਸਕਣ ਇਸ ਵਨ ਬਾਰੇ ਕਿ ਆਖਿਰਕਾਰ 1 ਔਰ 1 ਦਾ ਮਹੱਤਵ ਕੀ ਹੈ ਔਰ ਉਸ ਤੋਂ ਵੀ ਉੱਤੇ 4 ਲਾਵਾਂ ਦਾ ਮਹੱਤਵ ਕੀ ਹੈ, ਕੀ ਸਿਖਾਇਆ ਸਾਨੂੰ ਬਾਬਾ ਜੀ ਨੇ, ਕੀ ਸਿਖਾ ਗਏ ਸਾਨੂੰ ਗੁਰੂ ਸਾਹਿਬਾਨ, ਇਸ ਆਨੰਦ ਕਾਰਜ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਸਵਾਲਾਂ ਦੇ ਜਵਾਬ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ। ਕੋਣ ਭਲੇ ਕੋ ਮੰਦੇ